श्री गुरु नानक देव महाराज की जय। अज दा जो दिन है असी आए हाँ पिंड दूने वाला, तो पहला तो नहीं पर हुण दे समय च बहुत उगड़ता होया और मशहूर डेरा पिंड दूने वाला महंत जमुना दास जी तो महंत मनसा दास जी महाराज इत्थे सेवा निभा रहे हैं। बड़े महाराज जी तो सानू मिले नहीं, बिजी ने संगत दे विच। तो इत्थे दा जिहड़ा प्रोग्राम है अज, ये प्रोग्राम संत बाबा किशन दास जी महाराज, संत बाबा प्रीतम दास जी महाराज ते संत बाबा रुखड़दास जी महाराज गहरी बुटर वाले उन्होंने याद च करवाया जा रहा है। तो बहुत ही असी देखते हैं, देख दिखाएंगे कैमरामैन भी थानू भी बड़िया देसा विदेशों तो इतने संगत आई हुई ने, तो बहुत दूरों दूरों संत महापुरश भी इतने पुजे, बहुत ही ज़्यादा कट्ठ मतलब हज़ारों की तादाद तुम देखोगे इतने संगत आई हुई है। तो अज उन्होंने याद मनाना कर रहे हैं, तो बड़ी मेरे गुरभाई ने दोनों महंत जमुना दास जी मनसा दास जी तो होर भी अपन बहुत सेवावान ये उगे तौर पर निभाते हैं, बड़ा सोशल वर्किंग का बड़ा इन्हों का काम आ, समाज सेवा के बड़े कार्य करते हैं। सो असी भी सारे इतने संत महापुरश अज इस उन्होंने याद च जोड़े संतान की याद मना रहे उन्होंने कट्ठे हुए हैं बोलना जी। जगत गुरु श्री चंद्र महाराज की जय, श्री गुरु नानक देव महाराज की जय।
हंकारियां दे हंकार तोड़े हंकार नू चुकना तूर कीता ते गरीबी गरीबां दुखियां नू सहारा देता दुखियां दा सहारा बने महाराज गुरु प्यारे भगवान श्री चंद्र महाराज ने फिर अपने रहन वास्ते एक छोटी जी कुटिया देखो इत्थे की सी जंगल बियाबान ते अज अज रौनका ही रौनका जिथे साधु बैठता है जिथे महापुरख बैठते ने बंदगी वाले उत्थे गुरु प्यारे फिर वैसे तरह वादे प्यारे होंदे ने रब भगवान परमात्मा उत्थे खुद मौजूद होता है जिथे बंदगी हुई है साधु करण पाते उसे हुआ है मरी साधु करण पाते मत्था टेक के पंडाल च बैठी जान। बोला जी जगत गुरु श्री चंद्र महाराज की जय। श्री गुरु नानक देव महाराज की जय। जो अज दी अपनी भाई सतनाम सिंह जी हुसैनपुरे वाले उन्होंने अपनी हाजरी लवाई है बड़ा ही रस भिन्ना कीर्तन बहुत ही चंगे प्रवचन उन्होंने करे। साधुआं दा संग नाम दा रंग बड़े भागां दे नाल मिलदा आ हरेक जगह प्राप्त नहीं हुंदा। बड़ी सुंदर गल उन्होंने पारस दी कही तो मैनूं एक याद गल आ गई। कहिंदा पारस और संत में बड़ो अंतर हो जान। पारस ते संत दी गल करी आ क्योंकि जिहड़े साधु जन हुंदे ने ना पारस की रीस कर सकदे। अध्यक्ष उदासीन पंचायती न्याय अखाड़ा मन धोनीदास जी महाराज अज दे प्रोग्राम की जो अध्यक्षता आ वो मुखिया महंत महंत काशमुनी जी महाराज ते साडे प्रेजिडेंट साहब महंत धोनीदास जी महाराज वो कर रहे ने। बहुत दूरों दूरों संत महापुरश आए हुए ने ते मेरे को नामा की लिस्ट तो नहीं जिन्हें भी इतने महापुरश पहुंचे ने ते जिहड़े भी मेरे संतां ने वीर ने कोई साधुआं दे नाम लिखे हुए ने वो इत्थे मेरा वीर एक बारी आ जाए स्टेज ते हाजरी लवा दे जिहड़े भी संत इत्थे पहुंचे हुए ने। मैं गल करदा सी पहलां कहिंदा पारस और संत में बड़ो अंतर हो जान। पारस ते साधु की गल करी है पारस और संत में बड़ो अंतर हो जान। कहिंदा ओ लोहू कंचन करै कहिंदा आ
पारस का एक ही काम है भी लोहे तो सोना बनाता है, लोहे तो सोना बनाता है। पर जेड़े साधुओं का संघ कर लेंगे ना, संतां की संगत च रहिंदे आ, वह करे आप समान ते साधु उन्हां नूं अपने अर्गा कर लेंदे आ। जेड़े साधुओं की संगत च रहिंदे, संगत जी संतां दा संघ एवें थोड़ी मिल जांदा आ, ये वड्डे भागां दे नाल मिलदा आ। गल्लां तां बहुत साडे वांगूं तुसीं सुणियां होणियां आ, पर इत्थे तुसीं पहुंचे हो। मैं बहुत बहुत धन्नवाद करदा आ महंत जमुना दास जी महाराज, महंत मंता दास जी महाराज, क्योंकि जिहड़ी ये बरसी मना रहे ने बाबा किशन दास जी महाराज, ब्रह्मलीन बाबा प्रीतम दास जी महाराज, महंत बाबा रुखड़दास जी महाराज, उन्हां दी याद दे विच जो संत समागम, साडे प्रेजीडेंट साहब भी पहुंच गए ने, बहुत बहुत धन्नवाद उन्हां दा इत्थे पहुंचण ते। मुखिया महंत महंत आकाशमणि जी महाराज, उन्हां दा भी बहुत बहुत धन्नवाद कीता जांदा आ। साडे मंडलेश्वर जी महाराज चंद्रमुनि जी शेरों उन्हां दा सत्कार कर रहे ने। सो जिनी भी संगत इत्थे पहुंची आ, सारियां नूं जी आयां नूं आख्या जांदा आ। सो ਇਹ ਸਾਧੂਆਂ ਦਾ ਉਹ ਕਹਿੰਦਾ ਸੰਤ ਸਮਾਗਮ ਹਰੀ ਕਥਾ ਤੁਲਸੀ ਦੁਰਲਭ ਦੋਏ ਸੁੱਤ ਦਾਰਾ ਔਰ ਲਕਸ਼ਮੀ ਪਾਪੀ ਕੈ ਵੀ ਹੋਏ। ਇਹ ਸਾਧੂਆਂ ਦਾ ਸਮਾਗਮ ਸੰਤਾਂ ਦੀ ਕਥਾ ਐਵੇਂ ਨਹੀਂ ਮਿਲਦੀ, ਵੱਡੇ ਭਾਗਾਂ ਦੇ ਨਾਲ ਮਿਲਦੀ ਆ। ਜਦੋਂ ਜੀਵ ਦੇ 108 ਪੁੰਨ ਇਕੱਠੇ ਹੋ ਜਾਣ, ਉਦੋਂ ਕਿਸੇ ਸਾਧੂ ਸੰਤ ਮਹਾਤਮਾ ਇਹਨਾਂ ਦੇ ਦਰਸ਼ਨ ਹੁੰਦੇ ਨੇ। ਇਹ ਸਾਧੂਆਂ ਦੇ ਦਰਸ਼ਨ ਉਹੀ ਨਹੀਂ ਮਿਲ ਜਾਂਦੇ ਹੈਗੇ। ਉਹ ਕਹਿੰਦਾ ਆ ਸਾਧੂ ਕੰਦਰਾਂ ਪਹਾੜੀਆਂ ਵਿੱਚ ਰਹਿੰਦੇ, ਦੇਖੀ ਦੇਵੀ ਨਾ ਬਚਨਾਂ ਨੂੰ ਰੋੜ ਬੱਚਾ, ਇਹ ਤਾਂ ਪੱਥਰਾਂ ਨੂੰ ਵੀ ਜਵਾ ਦਿੰਦੇ, ਉਹਦੀ ਨਾਮ ਵਾਲੀ ਰਸਨਾ ਤੇ ਲੋਰ ਬੱਚਾ। ਸਾਡੇ ਮਹਾਮੰਡਲੇਸ਼ਵਰ ਸਵਾਮੀ ਕਿਰਪਾਲ ਦਾ ਜੀ ਸਰਹਾਰਾ ਉਹਨਾਂ ਦੇ ਇੱਥੇ ਪਹੁੰਚ ਚੁੱਕੇ ਨੇ, ਤੇ ਮੈਂ ਹੁਣ ਚਾਹਾਂਗਾ ਕਿ ਸਭ ਨੂੰ ਪਹਿਲਾਂ ਮੈਂ ਸਮੇਂ ਦੇਣਾ ਚਾਹਾਂਗਾ ਇੱਥੇ ਇੱਕ ਤੋਂ ਇੱਕ ਚੜ੍ਹਦਿਆਂ ਮਹਾਰਾਜ ਜੀ ਦੇ ਕਹਿਣ ਵਾਂਗੂ ਵੱਡੇ ਤੋਂ ਵੱਡੇ ਵਿਦਵਾਨ ਬੈਠੇ ਨੇ ਸਾਰੇ। ਥੋੜ੍ਹਾ ਥੋੜ੍ਹਾ ਸਮੇਂ ਵਾਸਤੇ ਸੰਗਤ ਨੂੰ ਆਪਣੇ ਰਸਨਾ ਦੇ ਨਾਲ, ਆਪਣੇ ਪ੍ਰਵਚਨਾਂ ਦੇ ਨਾਲ ਨਿਹਾਲ ਕਰਨਗੇ। ਇੱਕ ਮੈਂ ਮਾਈਆਂ ਬੀਬੀਆਂ ਨੂੰ ਬੇਨਤੀ ਕਰਾਂਗਾ, ਧਿਆਨ ਲਾ ਕੇ ਮੇਰੀਆਂ ਭੈਣਾਂ ਵੀਰ ਇਹ ਸੁਣ ਲਓ, ਕਿਉਂਕਿ ਇਹ ਰੋਜ਼ ਰੋਜ਼ ਤਾਂ ਪ੍ਰੋਗਰਾਮ ਹੁੰਦੇ ਨਹੀਂ ਅਤੇ ਰੋਜ਼ ਰੋਜ਼ ਸੰਤਾਂ ਨੇ ਇਕੱਠੇ ਨਹੀਂ ਹੋਣਾ। ਇਹ ਤੁਹਾਨੂੰ ਧੰਨਵਾਦ ਕਰਨਾ ਚਾਹੀਦਾ ਮਹੰਤ ਜਮੁਨਾ ਦਾਸ ਜੀ ਮਹਾਰਾਜ ਜੀ ਦਾ, ਜਿਹੜਾ ਇੱਥੇ ਕੁੰਭ ਸੰਤਾਂ ਦਾ ਅੱਜ ਉਹਨਾਂ ਨੇ ਲਾ ਰੱਖਿਆ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੋ, ਕਿਉਂਕਿ ਸਾਧੂਆਂ ਦਾ ਸਮਾਗਮ ਸੰਤਾਂ ਦੀ ਕਥਾ ਐਵੇਂ ਨਹੀਂ ਮਿਲਦੀ, ਵੱਡੇ ਭਾਗਾਂ ਦੇ ਨਾਲ ਮਿਲਦੀ ਆ। ਜਦੋਂ ਜੀਵ ਦੇ 100 ਪੁੰਨ ਇਕੱਠੇ ਹੋ ਜਾਣ, ਉਦੋਂ ਕਿਸੇ ਸਾਧੂ ਸੰਤ ਮਹਾਂਪੁਰਸ਼ ਉਹਨਾਂ ਦੀ ਸੰਗਤ ਕਰਨ ਦਾ ਸੁਭਾਗ ਜਿਹੜਾ ਸਮੇਂ ਆ ਉਹ ਪ੍ਰਾਪਤ ਹੁੰਦਾ ਆ। ਗੱਲਾਂ ਤਾਂ ਬਹੁਤ ਕਰਦੇ ਆ ਪਰ ਗੱਲਾਂ ਨਾਲ ਯੋਗ ਨਹੀਂ ਹੋਏ ਹੁੰਦੇ ਨਹੀਂ ਸੰਗਤ ਜੀ। ਸੰਗਤ ਮੇਰੇ ਵਰਗੇ ਬਹੁਤ ਇਸ ਗੱਲ ਨੂੰ ਵੀ ਕਹਿੰਦੇ ਨੇ ਵੀ ਬਾਬੇ ਅੱਜ ਦਾ ਜੋ ਕੰਮ ਹੈ ਨਾ ਸੰਗਤ ਜੀ, ਸਾਧੂ ਨਾਮ ਜਪਾਉਂਦੇ ਆ, ਚੰਗੇ ਵੱਲ ਤੋਰਦੇ ਨੇ, ਪਰ ਮੇਰੇ ਵਰਗਾ ਅੱਜ ਕੱਲ੍ਹ ਮੰਨਦਾ ਨਹੀਂ। ਅੱਜ ਕੱਲ੍ਹ ਮਨ ਮਤ ਬਾਹਲੀ ਹੋ ਗਈ ਆ, ਗੁਰੂ ਦੀ ਮਤ ਤਾਂ ਕੋਈ ਲੈਂਦਾ ਨਹੀਂ ਨਾ ਬਾਣੀ ਦੀ ਲੈਂਦਾ ਆ। ਜਿਵੇਂ ਹੁਣ ਸਾਡੇ ਬਾਬੇ ਨੇ ਗ੍ਰੰਥ ਤਾਂ ਬਹੁਤ ਵੱਡਾ, ਬਾਬਾ ਸ਼੍ਰੀ ਧੰਨ ਸਾਗਰ ਮਹਾਰਾਜ ਬਹੁਤ ਵੱਡਾ ਥੱਪ ਹੈ, ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ, ਪਰ ਉਹਨਾਂ ਦੀ ਮਤ ਕੋਈ ਲੈਂਦਾ ਨਹੀਂ। ਅਤੇ ਮਹਾਰਾਜ ਜੀ ਕਹਿੰਦੇ ਗੁਰ ਕੀ ਮਤ ਤੂੰ ਲੈ, ਇਹਨਾਂ ਨੇ ਭਗਤ ਬਿਨਾਂ ਵੋ ਡੂਬੇ ਸਿਆਣੇ, ਗੁਰੂ ਦੀ ਮਤ ਕੋਈ ਲੈਂਦਾ ਨਹੀਂ, ਜੇ ਲੈ ਲਈਏ ਤਾਂ ਜ਼ਿੰਦਗੀ ਬਣ ਜੇ, ਸਫਲ ਹੋ ਜਾਏ। ਇੱਥੇ ਆਏ ਹਾਂ, ਇਸ ਸਥਾਨ 'ਤੇ ਪਹੁੰਚੇ ਹਾਂ ਅਤੇ ਆਪਾਂ ਕੁਛ ਨਾ ਕੁਛ ਧਾਰਨ ਕਰਕੇ ਜਾਈਏ, ਕੋਈ ਨਾ ਕੋਈ ਬਚਨ ਸੰਤਾਂ ਦਾ ਧਾਰਨ ਕਰਕੇ ਚਲੇ ਜਾਈਏ। ਆਹ ਗੱਲਾਂ ਬਾਤਾਂ ਕਰਕੇ ਤਾਂ ਘਰੇ ਵੀ ਕਰੀ ਜਾਂਦੇ, ਇੱਥੇ ਵੀ ਕਰੀ ਜਾਣੀਆਂ ਨੇ, ਇਹ ਤਾਂ ਚੱਲੀ ਜਾਣਾ ਕੰਮ। ਸੰਗਤ ਜੀ ਸਾਧੂਆਂ ਦਾ ਦੇਖੋ ਅੱਗ ਦਾ ਕੰਮ ਹੈ ਸਾੜਨਾ, ਮੈਂ ਅੱਗੇ ਵੀ ਕਈ ਵਾਰ ਕਹਿੰਦਾ ਅੱਗ ਦਾ ਕੰਮ ਸਾੜਨਾ ਆ। ਸਤਯੁਗ ਦੇ ਵਿੱਚ ਅੱਗ ਬਲਦੀ ਸੀ, ਅੱਗ ਦਾ ਕੰਮ ਸਾੜਨਾ, ਜੋ ਕੁਛ ਕਿਸੇ ਚੀਜ਼ ਨੂੰ ਅੱਗ ਲਾ ਦਿੰਦੇ ਸੀ ਉਹ ਸੜ ਜਾਂਦੀ ਸੀ, ਅੱਗ ਦਾ ਕੰਮ ਸਾੜਨਾ ਹੀ ਆ। ਜੇ ਤਰੇਤੇ 'ਚ ਬਲਦੀ ਸੀ ਸਾੜ ਦਿੱਤਾ, ਦੁਆਪਰ 'ਚ ਬਲਦੀ ਸੀ ਉਦੋਂ ਵੀ ਸਾੜ ਦਿੱਤਾ, ਅਤੇ ਜੇ ਹੁਣ ਕਲਯੁਗ 'ਚ ਵੀ ਅੱਗ ਲਾ ਦਈਏ ਤਾਂ ਸਾਰਾ ਕੁਛ ਸੜ ਜਾਂਦਾ ਅੱਗ ਦੇ ਨਾਲ। ਅਤੇ ਸੰਗਤ ਜੀ ਸਾਧੂਆਂ ਦਾ ਕੰਮ ਹੈ ਤਾਰਨਾ, ਜੇ ਉਹ ਸਤਯੁਗ ਦੇ ਵਿੱਚ ਸੀਗੇ ਉਦੋਂ ਵੀ ਉਹਨਾਂ ਨੇ ਤਾਰਿਆ, ਤ੍ਰੇਤਾ ਸੀ ਉਦੋਂ ਵੀ ਤਾਰਿਆ, ਦੁਆਪਰ ਸੀ ਉਦੋਂ ਵੀ ਤਾਰਿਆ, ਅਤੇ ਹੁਣ ਕਲਯੁਗ ਚੱਲੀ ਜਾਂਦਾ ਆ। ਸਾਧੂ ਤਾਂ ਹੁਣ ਵੀ ਤਾਰੀ ਜਾਂਦੇ ਨੇ, ਪਰ ਮੇਰੇ ਵਰਗਾ ਹੰਕਾਰ ਦਾ ਭਰਿਆ ਕੁਛ ਲੈ ਨਹੀਂ ਸਕਦਾ ਉਹਨਾਂ ਤੋਂ। ਇਹ ਸਾਧੂਆਂ ਦੇ ਉਹ ਕਹਿੰਦਾ ਆ ਸੰਤਾਂ ਕੋਲ ਜਾਵੀਏ ਨਾ, ਸਾਧੂਆਂ ਕੋਲ ਜਾਈਏ, ਅਤੇ ਮਾਇਆ ਅਭਿਮਾਨ ਇਹਨਾਂ ਨੂੰ ਛੱਡ ਕੇ ਜਾਣਾ ਚਾਹੀਦਾ ਆ। ਆਪਾਂ ਕਈ ਵਾਰ ਨਾਲ ਲਈ ਫਿਰਦੇ ਹਾਂ, ਉਹ ਕਹਿੰਦਾ ਸੰਤ ਮਿਲਨ ਕੋਲ ਜਾਈਏ ਤਜ ਮਾਇਆ ਅਭਿਮਾਨ, ਜਿਉਂ ਜਿਉਂ ਭਗਿਆ ਗਦਰ ਹੈ ਕੋਟਨ ਜਗ ਸਮਾਨ। ਉਹ ਕਹਿੰਦਾ ਸਾਧੂਆਂ ਨੂੰ ਮਿਲਣ ਜਾਈਏ ਨਾ, ਇਹ ਪਿੱਛੇ ਰੱਖ ਕੇ ਜਾਣੇ ਚਾਹੀਦੇ ਆ। ਅਤੇ ਮੇਰੇ ਵਰਗੇ ਕਈ ਮਾਣ ਕਰੀ ਜਾਂਦੇ ਰਹੇ ਨੇ ਕੋਠੀਆਂ ਦਾ ਕਾਰਾਂ ਦਾ, ਉਹ ਸੱਜਣਾ ਸਾਧੂਆਂ ਕੋਲ ਇਹਨਾਂ ਚੀਜ਼ਾਂ ਦੀ ਕਮੀ ਕੋਈ ਨਹੀਂ। ਸਾਧੂ ਤਾਂ ਐਂ ਹੱਥ ਕਰਦੇ ਨੂੰ ਪਤਾ ਨਹੀਂ ਕਿੰਨਾ ਕੁ ਭੰਡਾਰ ਖੋਲ੍ਹ ਦਿੰਦੇ ਨੇ, ਅਤੇ ਇੱਕ ਨਾ ਇੱਕ ਇੱਥੇ ਮਹਾਂਪੁਰਸ਼ ਬੈਠੇ ਨੇ, ਅਤੇ ਮੈਂ ਚਾਹੁੰਦਾ ਹਾਂ ਵੀ ਤੁਸੀਂ ਇਹਨਾਂ ਦੇ ਬਚਨਾਂ ਨੂੰ ਸੁਣੋ, ਸਰਵਣ ਕਰੋ। ਕਿਉਂ? ਕਿਉਂਕਿ ਇੱਥੇ ਆਏ ਹੋ, ਇੱਕ ਵੀ ਅੱਖਰ ਤੁਸੀਂ ਮਨ 'ਚ ਵਸਾ ਕੇ ਲੈ ਗਏ ਨਾ, ਇੱਕ ਅੱਖਰ ਹਰ ਮਨ ਮਸਤ
नानक होत निहाल, जिन्होंने एक अखर भी बसा लिया मन च, कहिंदे उन्हां दी जिंदगी है जिहड़ी गति है बन जांदी है। ते हुण मैं सब नूं पहलां टाइम देना चाहांगा संत सरदार जी फत्ता मालो का, वो 10 मिनटां वास्ते स्टेज ते अपनी हाजिरी लवान गए। संत सरदार जी फत्ता मालो सतनाम श्री वाहेगुरु जी इको अंकार सतनाम करता पुरख निर्भव निर्वैर अकाल मूरत अजुनी सैभंग गुर प्रसाद जप आद सच जुगाद सच है कि सच नानक होसी भी सच गंडौत वंदन अनकवार सर्व कला समरथ ढोलन तेरा को प्रभु नानक दे कर हथ संत शरण जो जन पर सोजन उदरण हार संत की निंदा नानका बहुर बहुर अवतार एक दिन मेंढे सतगुर पासों प्रेम सुराही पीती पाग साडे लिखी फकीरी मस्तक तर लीती पिछला जन्म का अर्थ होया हर की भगत न कीती आगे समझ चलो नंद लाला जो बीती सो बीती औखी काटी मुश्किल पेंडा जिथे पंडित पहुंच न सके उथे पहुंचे असी नवाने जिथे पैण सहानू तके बिच समुंदर वगण लहरा एक दूजी दे अगे एक दूजे नूं ए गल आखै एक घुट पी लै नाम साई दा तेरी लहर उमर दी वगे परम सत्कार योग पतत पावन परम सत्कार योग सारे श्री गुरु ग्रंथ साहिब महाराज जी की पवित्र हजूरी दे विच बैठी हुई गुरु रूप गुरु खालसा साध संगत जी आओ करिए मुख पवित्र बुलाइए गुरु की फतेह। थोड़ी जी एकाग्रता भी आ जाती है जदों गुरु की फतेह बुलाने सारे ने गज के बोलना जी वाहेगुरु जी का खालसा वाहेगुरु जी की फतेह। साढ़े बहुत ही सत्कारयोग साढ़े भेख भगवान की ताकत श्री मान 108 संत बाबा धूनीदास जी महाराज जिन्हों की शरण प्रस्ती के हेठ ये अज जिहड़ा कुंभ भर रहा यह उन्हों की सरप्रस्ती के हेठ अज यह समागम हो रहा सालाना बरसी का और ये वो धरती के उत्ते हो रहा जिथे श्री मान 108 संत बाबा प्रीतमदास महाराज जी श्री मान 108 संत बाबा किशनदास जी महाराज जी बरसी नूं मुख रखते हुए अज महान कुंभ दे संगतां दर्शन कर रही ने। मैं सब तो पहला भेख भगवान जी के चरणों के मत्था टेकूंगा। भगवान जी के चरणों च मत्था टेकद मैं आग्या बख्शन अगले प्रोग्राम नूं तोड़न वास्ते आग्या महाराज जी आग्या दो महाराज जी दीन दर्द दुख पंजना घट घट नाथ नाथ
शरण तुम्हारी आयो नानक के प्रसाद। जिस बाणी दे सतर साहिब दे ਵਿੱਚ ਆਪਾਂ ਸਮੂਹ ਸੰਗਤਾਂ ਬੈਠੀਆਂ, ਜਿਤਨੀ ਵੀ ਬਾਣੀ ਹੈ ਉਹ ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹੈ, ਭਾਵੇਂ ਉਹ ਸਿਧਾਂਤ ਸਾਗਰ ਜੀਆਂ ਦੀ ਹੈ, ਔਰ ਭਾਵੇਂ ਸ੍ਰੀਮਦ ਭਾਗਵਤ ਗੀਤਾ ਹੈ, ਭਾਵੇਂ ਸ੍ਰੀਮਦ ਭਾਗਵਤ ਪੁਰਾਣ ਹੈ, ਇਹਦਾ ਜਿਹੜਾ ਮੁੱਖ ਮੂਲ ਹੈ ਓਮਕਾਰ ਸ਼ਬਦ ਹੈ। ओंकार शब्द तो यह पूरी बाणी शुरू होती है, उहदे विच जिहड़ा एका ना वह बख लग्या होया, एका एक वह अखर है जिहड़ा कदे भी ना बदलन वाला अखर है, अखंड तत वाहेगा, वह कदे बदलता नहीं, वह ना ही कदे दुबारा होने वाला है। जिहड़ा ओंकार शब्द है, ओंकार शब्द हर सैकंड बदलन वाला ਤੱਤਵਾ ਜਿਹਦੇ ਵਿੱਚੋਂ ਆਪ ਜੀਆਂ ਦਾ ਸਾਰਿਆਂ ਦਾ ਜਨਮ ਹੋਇਆ। ਓਂਕਾਰ ਦੀ ਪਹਿਲੀ ਘੁੰਡੀ ਦੇ ਵਿੱਚੋਂ ਆਪ ਜੀਆਂ ਦਾ ਜਨਮ ਹੋਇਆ, ਪੂਰੇ ਸੰਸਾਰ ਦਾ ਬ੍ਰਹਮ ਤੱਤਵ ਦੀ ਘੁੰਡੀ ਆ। ਕਿਰਪਾ ਕਰੋ, ਥੋੜ੍ਹਾ ਜਿਹਾ ਚੁੱਪ ਦਾ ਦਾਨ ਬਖਸ਼ੋ, ਇਕਾਗਰਤਾ ਲਿਆਓ ਮਾੜਾ ਜਿਹਾ, ਫਿਰ ਗੱਲ ਸਮਝ ਪੈ ਜਾਂਦੀ ਆ। ਇੱਕ ਘੜੀ ਅੱਧੀ ਘੜੀ ਆਧੀ ਹੁਣ ਤੇ ਯਾਦ ਭਗਤਨ ਸੇਤੀ ਗੋਸ਼ਟੇ ਜੋਗੀ ਨੂੰ ਸੋ ਲਾਭ। ਇੱਕ ਘੜੀ ਦਾ ਸਮਾਂ ਨਾ ਜਿਹੜਾ 24 ਮਿੰਟਾਂ ਦਾ ਸਮਾਂ, ਉਹਦਾ ਅੱਧਾ ਸਮਾਂ ਜਿਹੜਾ ਉਹ 12 ਮਿੰਟਾਂ, ਜਿਹੜਾ ਉਹਦਾ ਚੌਥਾਈ ਹਿੱਸਾ ਸਮਾਂ ਉਹ 6 ਮਿੰਟਾਂ। ਸਤਿਗੁਰਾਂ ਦਾ ਬਚਨ ਆ ਵੀ ਜੇ ਤੂੰ ਤੇਰੇ ਕੋਲ ਜ਼ਿਆਦਾ ਟਾਈਮ ਨਹੀਂ, ਅੱਜ ਕਲਯੁੱਗ ਦਾ ਜੀਵ ਆ, ਇਹਦੀ ਦ੍ਰਿਸ਼ਟੀ ਆ ਜਿਹੜੀ ਪਦਾਰਥਾਂ ਦੇ ਉੱਤੇ ਟਿਕੀ ਵੀ ਆ, ਇਹ ਫਸਿਆ ਵਾ, ਜਿਹੜੀ ਇਹ ਇਨਸਾਨ ਨੂੰ ਮੈਲ ਲੱਗੀ ਵੀ ਆ ਨਾ, ਜਿਹਦੇ ਵਿੱਚ ਇਹ ਲਭਾਏਮਾਨ ਹੋਇਆ ਵਾ, ਇਹ ਪਦਾਰਥਾਂ ਦੀ ਮੈਲ ਲੱਗੀ ਵੀ ਆ, ਇਸੇ ਕਰਕੇ ਇਹ ਸਤਿਗੁਰਾਂ ਦੇ ਨੇੜੇ ਨਹੀਂ ਜਾ ਰਿਹਾ, ਪਦਾਰਥਾਂ ਨੇ ਘੇਰ ਰੱਖਿਆ ਜੋ ਅੱਜ ਦਾ ਜੀਵ ਆ, ਪਦਾਰਥਾਂ ਦੀ ਇਹਦੇ ਉੱਤੇ ਲਿਪ ਲੱਗੀ ਵੀ ਆ, ਜ਼ਿਆਦਾ ਮੈਲ ਇਹ ਪਦਾਰਥਾਂ ਦੀ ਆ, ਪਦਾਰਥਾਂ 'ਤੇ ਦ੍ਰਿਸ਼ਟੀ ਹੋਣ ਕਰਕੇ ਅਸੀਂ ਜਾਣਦੇ ਨਹੀਂ ਹੈਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਅਖੰਡ ਤੱਤਵ ਨੇ, ਕਲਯੁੱਗ ਦੇ ਪ੍ਰਤੱਖ ਸ਼ਬਦ ਗੁਰੂ ਅਵਤਾਰ ਨੇ, ਅਸੀਂ ਮੰਨਦੇ ਵੀ ਹਾਂ, ਨਤਮਸਤਕ ਵੀ ਹੁੰਦੇ ਹਾਂ, ਲੇਕਿਨ ਪਹਿਚਾਣ ਨਹੀਂ, ਪਹਿਚਾਣ ਇੰਨੀ ਹੋਵਾਂ ਵੀ ਇਹ ਗੁਰੂ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜੋ, ਇਹ ਕੋਈ ਗ੍ਰੰਥ ਨਹੀਂ ਹੈ, ਇਹ ਕੋਈ ਜਾਣਨ ਦਾ ਵੀ ਵਿਸ਼ਾ ਨਹੀਂ ਹੈ, ਇਹ ਕੋਈ ਪਹਿਚਾਨਣ ਦਾ ਵੀ ਵਿਸ਼ਾ ਨਹੀਂ ਹੈ, ਇਹ ਕਿਸੇ ਭਜਨ ਤਪੱਸਿਆ ਦਾ ਵੀ ਵਿਸ਼ਾ ਨਹੀਂ ਹੈ, ਇਹ ਭੁੱਖੇ ਲਟਕਣ ਦਾ ਵਿਸ਼ਾ ਨਹੀਂ ਹੈ, ਇਹ ਭੁੱਖੇ ਮਰਨ ਦਾ ਵਿਸ਼ਾ ਨਹੀਂ ਹੈ, ਇਹ ਮੰਨਣ ਦਾ ਵਿਸ਼ਾ, ਮੰਨੇ ਕੀ ਗੱਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਜਿੰਨੀ ਦੇਰ ਆ ਰਾਂਝਾ ਨਹੀਂ ਨਾ ਅੰਦਰਲਾ ਸ਼ੁੱਧ ਹੁੰਦਾ, ਓਨੀ ਦੇਰ ਕੁਛ ਮਰਜ਼ੀ ਕਰੀ ਜਾਓ, ਸਮਝ ਨਹੀਂ ਪੈ ਸਕਦੀ, ਕਿਉਂਕਿ ਨੇਤਰਾਂ ਦੇ ਉੱਤੇ ਹਨੇਰਾ ਨਾ ਬੰਦਾ ਘਿਰਿਆ ਹੋਇਆ, ਭੈਣ ਭਰਾਵਾਂ 'ਚ ਘਿਰ ਗਿਆ, ਮਾਤਾ ਪਿਤਾ 'ਚ ਘਿਰ ਗਿਆ, ਦੋਸਤਾਂ ਮਿੱਤਰਾਂ 'ਚ ਘਿਰ ਗਿਆ, ਬਾਲ ਬੱਚਿਆਂ 'ਚ ਘਿਰ ਗਿਆ, ਪ੍ਰੋਪਰਟੀਆਂ ਦੇ ਵਿੱਚ ਘਿਰ ਗਿਆ। ਉਹ ਇਹ ਮਹਾਨ ਤਾਕਤਾਂ ਨੇ ਜਿਹੜੀਆਂ ਸਭ ਕਾਸੇ ਤੋਂ ਉੱਪਰ ਉੱਠ ਕੇ ਜਿਹਨਾਂ ਨੇ ਉਹਨੂੰ ਦੇਖਿਆ, ਜਦ ਉਹ ਦਿਖ ਜਾਂਦਾ ਨਾ, ਫਿਰ ਉੱਥੇ ਇੱਕੋ ਹੀ ਗੱਲ 'ਤੇ ਨਵੇੜਾ ਹੁੰਦਾ, ਰੂਪ ਨਾ ਰੇਖ ਨਾ ਰੰਗ ਕਿਸ ਤ੍ਰੇਹੋ ਗੁਣ 'ਤੇ ਪ੍ਰਭ ਭਿੰਨ। ਤਿੰਨ ਗੁਣਾਂ ਦੇ ਵਿੱਚ ਸੰਸਾਰ ਵੱਸਦਾ, ਤਿੰਨੇ ਘੁੰਡੀਆਂ ਨੇ ਓਂਕਾਰ ਦੀਆਂ। ਪਹਿਲੇ ਘੁੰਡੀ ਦੇ ਵਿੱਚ ਜਨਮ ਹੁੰਦਾ, ਦੂਜੀ ਘੁੰਡੀ ਦੇ ਵਿੱਚੋਂ ਤੁਹਾਨੂੰ ਮਾਤਾ ਪਿਤਾ ਭੈਣ ਭਰਾ ਦੋਸਤ ਮਿੱਤਰ ਬਾਲ ਬੱਚੇ ਜ਼ਮੀਨ ਜਾਇਦਾਦਾਂ ਮਿਲੀਆਂ। ਤੀਸਰੀ ਘੁੰਡੀ ਦੇ ਵਿੱਚ ਤੁਹਾਡੀ ਸਭ ਦੀ ਮੌਤ ਹੋ ਰਹੀ ਆ, ਹਰ ਸੈਕਿੰਡ ਸਾਡਾ ਸਵਾਸ ਜਾ ਰਿਹਾ, ਮੌਤ ਕੋਈ ਬਾਹਰੋਂ ਨਹੀਂ ਆਉਂਦੀ, ਸਾਡਾ ਸਵਾਸ ਜਾ ਰਿਹਾ। ਦੇਖੋ ਜੇ ਤੁਸੀਂ ਰੌਲਾ ਪਾਵੋਗੇ ਨਾ, ਫਿਰ ਚਿੱਤ ਬਿਰਤੀਆਂ ਖਰਾਬ ਹੁੰਦੀਆਂ ਨੇ, ਇੱਧਰੋਂ ਵਿਗੜਦਾ ਕੰਮ, ਤਾਰ ਕਿਤੇ ਜੁੜੀ ਵੀ ਹੁੰਦੀ ਆ, ਜਦ ਇੱਧਰ ਕੁਛ ਸੁਣਦਾ ਨਾ ਫਿਰ ਉਹ ਵਿਗਾੜਦਾ ਕੰਮ। ਕਿਰਪਾ ਕਰੋ, ਸ਼ਾਂਤੀ ਕਰੋ,
दो मिनट का समा मिलिया यह बहुत औखा मिलता हों ठीक है नहीं गलों का पुत्र आप रोज ही मारते रहने फिर भी मारते रहना ठीक है नहीं ये जोड़ा समा है बहुत कीमती समा अज महापुरशा के चरणों के हो रहा जिन्होंने उरे तो आ जो कुछ देख रहे हो ये उन्होंने कमाई बोलती है ये संत बाबा किशन दास जी की कमाई बोल रही है ये संत बाबा प्रीतम दास जी की कमाई बोल रही है अज थोड़ी संगत का जोड़ा अथाह भरिया वा प्रचंड इकट्ठ दिख रहा यह महापुरशा की पुत्र कमाई बोल रही है नहीं बथेरे मेले भरते ने आप सब में थावे देखते हो बहुत सारे भंडारियां भी जाते होवोंगे पर यह नज़ारा बहुत घट मिलता ये उन्होंने आप गवाई है ता सौ पाई है और कैसी चतराई बिन भागा सतसंग ना लभा है बिन संगत मैल भरी जाए जी एक कलयुग दे विच जे शरीर नू साफ करन वाली साबणा ना केवल ते केवल सतसंग आ के परमात्मा दा नाम एक घड़ी भी हो जावे ना बेड़े पार कर देता महाराज ने सेवा हिस्सा दसा उहदा भी छे हिस्से मेरे नाल गल कर लवां मैं तेरा तां भी बेड़ा पार कर लूंगा ओंकार दे विच बस रहा संसार अज इंसान डुबिया होया पदार्थां दे विच पदार्थां दे विच डुबिया होण करके इहनूं धर्म की ग्यात नहीं हैगी अपने धर्म तो दूर आए धर्म तो दूर होण करके इहनूं अपना ज्ञान का नहीं पता लगता यह पावर बहुत बड़ी है यह खुद परमेश्वर आ यह खुद परमात्मा का रूप आ परमात्मा कि अंतर वसा बाहर भी उही अंदर बोल रहा बाहर थोड़े विच दिख रहा अज थोड़े साक्षात परमात्मा का स्वरूप बैठा जेडे एकाग्रता दे विच बैठे हो सतगुरां दी हजूरी दे विच महापुरशां दी हाजरी भर रहे हो बाबे प्रीतम दास जी दी बाबे किशन दास जी दी इहनूं कहिंदे ने सतसंग सतसंग आ जिथे केवल ते केवल सत दी गल हुंदी होवे उहदे विच मिलावट नहीं हुंदी प्योर सीणी दा दुध आ जिहड़ा नाम आ ना सीणी दा दुध सोने की कटोरी विच जमदा जे वह किसी होर भांडे दे विच पै जावे ना वह भांडा पाड़ जूगा इन्ना पवित्र आ पंचम पातशाह गुरु अर्जन देव साहिब महाराज जी फरमान करते ने आदि गुरु नमः जुगाद गुरे नमै सतगुरे नमै श्री गुरुदेव मैं इसे फिक्रे ते बोल के अपना अपनी बाणी नूं विराम दऊंगा सतगुरां दा शब्द है आदि गुरे नमै जुगाद गुरे नमै सतगुरे नमै श्री गुरुदेव नमै यह बाणी दे विच उस दिन दर्ज यह शब्द होया सी जदों यह सृष्टि की रचना भी नहीं हुई सी केवल ते केवल भगवान ने अपना नेत्र प्रकाश किया नेत्र प्रकाश किया गुरदेव जदों सृष्टि की कल्प दे शुरू दे विच रचना होनी सी नेत्र प्रकाश किया गुरदेव भरम गए पूर्ण भई सेव शीतला ते रखिया बिहारी पार ब्रह्म प्रभ कृपा धारी नानक नाम जपे सो जीवै साध संग हर अमृत पीवै जदों सृष्टि की रचना की ना उन्होंने महाराज ने वचन बोलिया आदि गुरे नमै जुगाद गुरे नमै सतगुरे नमै अपनी दृष्टि के विचों जदों बोलिया ना भगवान सूर्य नारायण का जन्म होया आग्या चक्कर दे विचों जिथे थोड़े पूरे जीवन की ताकत टिकी हुई है जिदे द्वारा आप जी सुन रहे हो जिदे द्वारा आप जी देख रहे हो सूरज भगवान आप जी दे नेत्र ने पूरे विश्व दे करता धरता ने सूरज भगवान जी
उन्होंने सुखमणी साहब की पहली पंक्ति दे विच बोलिया आदि गुरे नमः जुगाद गुरे नमः सतगुरे नमः श्री गुरुदेव नमः। अरे गल श्रीमद भागवत गीता दे विच भी लिखी है महाराज ने, कहिंदे हे अर्जन कहिंदे जेड़ा ज्ञान मैं तैनूं अज करवा रहा ना ये कल्प दे आदि विच मैं सूर्य नूं करवाया ते अर्जन कहण लग्या भी महाराज सूरज दा जन्म दा बहुत पुरातन है, ਤੁਸੀਂ ਤਾਂ ਸਾਡੇ ਨਾਲ ਹੁਣ ਜਨਮ ਲਿਆ ਉਹ ਤਾਂ ਬਹੁਤ ਪੁਰਾਤਨ ਵਸਤੂ ਹੈ। ਉਹ ਕਹਿਣ ਲੱਗੇ ਵੀ ਜਿਤਨੀ ਪੁਰਾਤਨ ਵਸਤੂ ਉਹ ਆ ਮੈਂ ਵੀ ਉਨਾ ਹੀ ਪੁਰਾਤਨ ਵਸਤੂ ਆ, ਤੈਨੂੰ ਇਹ ਮਾਮੇ ਭੂਆ ਦੇ ਪੁੱਤਰ ਲੱਗੀ ਜਾਂਦੇ ਹਾਂ ਅਸੀਂ। ਇਹ ਕਲਪ ਦੇ ਆਦਿ ਦੇ ਵਿੱਚ ਕਹਿੰਦੇ ਕਹਿੰਦੇ ਮੈਂ ਸੂਰਜ ਨੂੰ ਗਿਆਨ ਕਰਾਇਆ। ਜਦੋਂ ਸੂਰਜ ਦਾ ਜਨਮ ਹੋਇਆ ਆਗਿਆ ਚੱਕਰ ਦੇ ਵਿੱਚੋਂ ਮਸਤਕ ਦੇ ਵਿੱਚੋਂ ਨਾ ਹੱਥ ਜੋੜੇ ਸਾਕਸ਼ਾਤ ਭਗਵਾਨ ਦਾ ਹੀ ਸਰੂਪ ਸੀ। ਕਹਿਣ ਲੱਗੇ ਮਹਾਰਾਜ ਹੁਕਮ ਕੀ ਹੈ? ਸਤਿਗੁਰਾਂ ਨੇ ਬਚਨ ਕੀਤਾ ਆਦਿ ਗੁਰੇ ਨਮੈ ਜੁਗਾਦ ਗੁਰੇ ਨਮੈ ਸਤਿਗੁਰੇ ਨਮੈ ਸ਼੍ਰੀ ਗੁਰਦੇਵ ਨਮੈ। ਦੂਸਰਾ ਸ਼ਬਦ ਨਹੀਂ ਬੋਲਿਆ ਔਰ ਉਹ ਸ਼ਬਦ ਅੱਜ ਤੱਕ ਚੱਲ ਰਿਹਾ। ਤੇਰਾਂ ਦੀਪਾਂ ਵਾਲੀ ਧਰਤੀ ਨੂੰ ਪ੍ਰਕਾਸ਼ਿਤ ਕਰਦਾ ਇਹ ਸ਼ਬਦ, ਪੂਰੇ ਵਿਸ਼ਵ ਨੂੰ ਪ੍ਰਕਾਸ਼ ਕਰ ਰਿਹਾ ਅੱਜ ਇਹੀ ਸ਼ਬਦ। ਇਹੀ ਸ਼ਬਦ ਦੇ ਦੁਆਰਾ ਆਪ ਜੀ ਸੁਣ ਰਹੇ ਹੋ, ਇਹੀ ਸ਼ਬਦ ਦੇ ਦੁਆਰਾ ਆਪ ਜੀ ਦੇਖ ਰਹੇ ਹੋ, ਇਹੀ ਸ਼ਬਦ ਦੇ ਦੁਆਰਾ ਆਪ ਜੀ ਖੱਟਾ ਮਿੱਠਾ ਕਰ ਰਹੇ ਹੋ, ਇਹੀ ਸ਼ਬਦ ਦੇ ਦੁਆਰਾ ਆਪ ਦੀ ਬੁੱਧੀ ਕੰਮ ਕਰ ਰਹੀ ਹੈ ਮੈਂ ਫਲਾਣੇ ਸ਼ਹਿਰ ਜਾਣਾ ਫਲਾਣਾ ਕੰਮ ਕਰਕੇ ਆਉਣਾ, ਇਹੀ ਪ੍ਰਕਾਸ਼ ਦੇ ਦੁਆਰਾ ਬੱਚਾ ਪੜ੍ਹਾਈ ਕਰਦਾ। ਲੇਕਿਨ ਜਿਹੜੀ ਸੰਸਾਰ ਦੀ ਪੜ੍ਹਾਈ ਆ ਥੋੜੇ ਜਿਹੇ ਸਮੇਂ 'ਚ ਪੂਰੀ ਹੋ ਜਾਂਦੀ ਆ, ਇੱਕ ਸੰਤ ਦੀ ਪੜ੍ਹਾਈ ਆ ਜਿਹੜੀ ਜਨਮ ਜਨਮ ਹੁੰਦੀ ਰਹਿੰਦੀ ਆ, ਕਈ ਕਈ ਜਨਮ ਹੁੰਦੀ ਰਹਿੰਦੀ ਆ। ਸੰਤ ਇੱਕ ਉਹ ਚੀਜ਼ ਹੈ ਜਿਹੜਾ ਦੁਨੀਆਂ ਤੋਂ ਉੱਪਰ ਉੱਠਿਆ ਹੁੰਦਾ, ਰੂਪ ਨਾ ਰੇਖ ਨਾ ਰੰਗ ਕਿਸ ਤ੍ਰੇਹੋ ਗੁਣ ਤੇ ਪ੍ਰਭ ਭਿੰਨ, ਨਾ ਉਹਦਾ ਰੂਪ ਆ ਨਾ ਕੋਈ ਉਹਦੇ ਆਕਾਰ ਆ ਰੇਖਾ ਨਾ ਕੋਈ ਉਹਦਾ ਵਰਨ ਆ ਰੰਗ ਆ। ਰੂਪ ਨਾ ਰੇਖ ਨਾ ਰੰਗ ਕਿਸ ਤ੍ਰੇਹੋ ਗੁਣ ਤੇ ਪ੍ਰਭ ਭਿੰਨ ਤਿਸ ਹੈ ਬੁਝਾਏ ਨਾਨਕਾ, ਕਹਿੰਦੇ ਉਹਨੂੰ ਸਮਝ ਪੈਂਦੀ ਹੈ ਜਿਹਦੇ ਤੇ ਤੇਰੀ ਖੁਸ਼ੀ ਦੀ ਦ੍ਰਿਸ਼ਟੀ ਹੋ ਜਾਵੇ, ਜਿਸ ਹੋਵੇ ਸੋ ਪ੍ਰਸੰਨ, ਕਹਿੰਦੇ ਉਹ ਸਮਝ ਸਕਦਾ ਤੈਨੂੰ ਜਿਹਦੇ ਤੇ ਤੇਰੀ ਖੁਸ਼ੀ ਦੀ ਨਜ਼ਰ ਆ ਜਾਵੇ। ਇਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਇੱਕ ਸੰਤ ਨੇ ਉਹ ਜੀਵਨ ਅਪਣਾਇਆ ਜਿਹੜਾ ਇਹ ਤਿੰਨਾਂ ਸਾਰਾਂ ਚੀਜ਼ਾਂ ਤੋਂ ਉੱਪਰ ਆ, ਇਹ ਉੱਪਰ ਵੀ ਰਹਿ ਇਹ ਰਜੋ ਗੁਣ ਤੋਂ ਤਮੋ ਗੁਣ ਤੋਂ ਸਤੋ ਗੁਣ ਤੋਂ ਉੱਪਰ ਉੱਠ ਕੇ ਸੰਤ ਬਣਦਾ। ਸੰਤ ਕੋਈ ਐਵੇਂ ਨਹੀਂ ਗੱਲ ਹੈਗੀ ਵੀ ਸੰਤ ਦੋ ਸ਼ਬਦ ਲਿਖਤੇ ਸੱਸੇ ਤੇ ਟਿੱਪੀ ਤੱਤਾ ਸੰਤ, ਸੰਤ ਕੋਈ ਇਹ ਸ਼ਬਦ ਨਹੀਂ ਹੈਗਾ। ਸੰਤ ਉਸ ਦਿਨ ਦੁਨੀਆਂ ਤੋਂ ਮਰ ਜਾਂਦਾ ਜਿਸ ਦਿਨ ਸੰਤ ਦੀ ਚੋਟੀ ਕੱਟੀ ਜਾਂਦੀ ਆ। ਇਹ ਪੰਜ ਚੋਟੀਆਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕੱਟੀਆਂ ਸੀ ਪੰਜੇ ਪਿਆਰਿਆਂ ਦੀਆਂ, ਇਹ ਉਹੀ ਪਰੰਪਰਾ ਚੱਲੀ ਹੋਈ ਆ। ਉਹੀ ਪਰੰਪਰਾ ਦੇ ਦੁਆਰਾ ਸੰਤ ਦੀ ਚੋਟੀ ਕੱਟੀ ਜਾਂਦੀ ਆ। ਭਗਵਾਨ ਬਾਬਾ ਸ੍ਰੀ ਚੰਦਰ ਜੀ ਮਹਾਰਾਜ ਜੀਆਂ ਦੀ ਪਰੰਪਰਾ ਚਲਾਈ ਹੋਈ ਆ। ਜਦੋਂ ਚੋਟੀ ਕੱਟੀ ਜਾਂਦੀ ਆ ਦੁਨੀਆਂ ਤੋਂ ਮਰ ਜਾਂਦਾ, ਉਹ ਭੈਣ ਭਰਾਵਾਂ ਤੋਂ ਮਰ ਜਾਂਦਾ, ਰਿਸ਼ਤੇਦਾਰਾਂ ਤੋਂ ਮਰ ਜਾਂਦਾ, ਦੋਸਤਾਂ ਮਿੱਤਰਾਂ ਤੋਂ ਮਰ ਜਾਂਦਾ, ਬਾਲ ਬੱਚਿਆਂ ਤੋਂ ਮਰ ਜਾਂਦਾ, ਪਰਿਵਾਰ ਤੋਂ ਮਰ ਜਾਂਦਾ, ਔਰ ਉਹ ਐਸਾ ਮਰਦਾ ਐਸੀ ਮਰਨੀ ਜੋ ਮਰਿਆ ਬਾਹਰ ਨਾ ਮਰਨਾ ਹੋਵੇ, ਉਹਨੂੰ ਦੁਬਾਰਾ ਮਰਨ ਦੀ ਲੋੜ ਨਹੀਂ ਪੈਂਦੀ ਜਦੋਂ ਸੰਤ ਬਣ ਜਾਂਦਾ। ਆ ਜੋ ਸਮਾਂ ਮੇਰਾ ਹੋ ਚੁੱਕਿਆ, ਹਾਂਜੀ ਸਮਾਪਤੀ ਕਰਾਂ ਮੈਂ ਆਪਣੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਭਾਗਾਂ ਵਾਲੇ ਜਿਹੜੇ ਇਸ ਘੜੀ ਦਾ ਆਨੰਦ ਲੈ ਰਹੇ ਹੋ। ਅਗਲਾ ਪ੍ਰੋਗਰਾਮ ਸਾਡੇ ਸਟੇਟ ਸੈਕਟਰੀ ਜੀ ਸੰਤ ਬਾਬਾ ਜੋਗਿੰਦਰਾਨੰਦ ਜੀ ਦੱਸਣਗੇ ਤੁਹਾਨੂੰ। ਆਓ ਬੁਲਾਈਏ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸਾਧੂ ਐਵੇਂ ਨਹੀਂ ਮਿਲਦੇ, ਬਹੁਤ ਹੀ ਚੰਗੀ ਤਰ੍ਹਾਂ ਪ੍ਰਭਾਸ਼ਿਤ ਕਰਿਆ ਕਈ ਗੱਲਾਂ ਨੂੰ ਸੰਤੀ ਸਰਦਾਰ ਫਤਿਹ ਮਾਲਕ ਵਾਲਿਆਂ ਨੇ। ਅਤੇ ਮੈਂ ਹੁਣ ਚਾਹਵਾਂਗਾ ਸਾਡੇ ਕ੍ਰਿਸ਼ਨਦਾਸ ਜੀ ਪੂਲਾ ਮਹਾਰਾਜ, ਉਹ ਵੀ ਪੰਜ ਸੰਤ ਭੇਟਾਂ ਵਾਸਤੇ ਸੰਗਤ ਨੂੰ ਆਪਣੇ ਵਚਨਾਂ ਦੇ ਰਾਹੀਂ ਨਿਹਾਲ ਕਰਨਗੇ। ਸੰਗਤ ਜੀ ਸਾਧੂ, ਇਹ ਜਿਹੜਾ ਭੇਖ ਦੇਖ ਰਹੇ ਹੋ ਤੁਸੀਂ, ਇਹ ਬਾਬੇ ਸ਼੍ਰੀ ਚੰਦ ਦਾ ਭੇਖ ਆ, ਜਿਹਦੇ ਕੂਕਰਾਂ 'ਚ ਵੀ ਤਾਕਤ ਸੀ, ਦਰਵੇਸ਼ ਜਿਹੜੇ ਉਹਦੇ ਦਰ 'ਤੇ ਰਹਿੰਦੇ ਸੀਗੇ ਉਹਨਾਂ 'ਚ ਵੀ ਤਾਕਤਾਂ ਕਰਾਮਾਤਾਂ ਸੀ। ਕਈ ਲੋਕ ਗੱਲਾਂ ਕਰਦੇ ਬਾਬੇ ਨੇ ਕਲਾ ਦਿਖਾਈ ਜਿਹਦੇ ਕੋਲ ਸੀ ਉਹ ਦਿਖਾਉਂਦਾ ਸੀ, ਭਾਈ ਸਾਡੇ ਬਾਬੇ ਕੋਲ ਸੀ ਕਰਾਮਾਤਾਂ, ਅਤੇ ਉਹਨੇ ਜਦੋਂ ਜ਼ਰੂਰਤ ਪਈ
ਉਦੋਂ ਦਿਖਾਈਆਂ ਐਵੇਂ ਕਰਾਮਾਤ ਕੋਈ ਦਿਖਾਈ ਨਹੀਂ ਸਾਡੇ ਬਾਬੇ ਨੇ ਜਦੋਂ ਲੋੜ ਜ਼ਰੂਰਤ ਸੀ ਲੋਕਾਈ ਨੂੰ ਉਦੋਂ ਸਾਡਾ ਬਾਬਾ ਕਲਾ ਦਿਖਾਉਂਦਾ ਸੀ ਤੇ ਆਓ ਮੈਂ ਹੁਣ ਚਾਹਾਂਗਾ 5-7 ਮਿੰਟਾਂ ਵਾਸਤੇ ਸਾਡੇ ਕ੍ਰਿਸ਼ਨਦਾਸ ਜੀ ਪੂਲਾ ਉਹ ਵੀ ਸੰਗਤ ਨੂੰ ਆਪਣੇ ਵਚਨਾਂ ਦੇ ਰਾਹੀਂ ਪ੍ਰਵਚਨਾਂ ਦੇ ਰਾਹੀਂ ਨਿਹਾਲ ਕਰਨਗੇ ਸੰਤ ਕ੍ਰਿਸ਼ਨਦਾਸ ਜੀ ਪੂਲਾ ਹਰੀ ਕਥਾ ਤੁਲਸੀ ਦੁਰਲਭ ਦੋਏ ਸੁਤਦਾਰਾ ਹਰ ਲਛਮੀ ਗ੍ਰਹਿ ਪਾਪੀ ਕੇ ਵੀ ਹੋਏ ਕਬੀਰ ਸੇਵਾ ਕੋ ਦੋਏ ਪਲੇ ਇੱਕ ਸੰਤ ਇੱਕ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ ਜਗਤ ਗੁਰੂ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਪਾਵਨ ਬਾਣੀ ਜੋ ਲੜੀਵਾਰ ਮਹਾਨ ਤਪ ਅਸਥਾਨ 'ਤੇ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਸੰਧਾਨ ਸਾਗਰ ਦੇ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਹੈ ਅੱਜ ਮਹਾਨ ਸੰਤ ਸਮਾਗਮ ਕੀਤਾ ਗਿਆ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਅਸਥਾਨ ਦੇ ਗੱਦੀ ਨਿਸ਼ੇਨ ਮਹੰਤ ਸਵਾਮੀ ਜਮਨਾ ਦਾਸ ਜੀ ਮਹਾਰਾਜ ਉਹਨਾਂ ਦੇ ਗੁਰਭਾਈਆਂ ਵੱਲੋਂ ਇਹ ਸਮਾਗਮ ਅੱਜ ਬੜੇ ਧੰਨਤਾ ਦੇ ਯੋਗ ਹੋ ਜਿਨ੍ਹਾਂ ਨੂੰ ਅੱਜ ਇਹਨੇ ਮਹਾਂਪੁਰਸ਼ਾਂ ਦਾ ਸਤਸੰਗ ਕਰਨ ਦਾ ਸਮਾਂ ਪ੍ਰਾਪਤ ਹੋਇਆ ਕਿਉਂਕਿ ਜਿਹੜਾ ਸਤਸੰਗ ਹੈ ਇਹ ਬਿਨਾਂ ਕਰਮਾਂ ਤੋਂ ਨਹੀਂ ਮਿਲਦਾ ਬਡਭਾਗੀ ਸਾਧ ਸੰਗ ਪਾਵੈ ਭਾਗਹੀਨ ਭਰਮ ਚੋਟਾਂ ਖਾਵੈ ਕਿਉਂਕਿ ਵੱਡੇ ਭਾਗ ਵਾਲੇ ਹੋ ਇੰਨੀਆਂ ਸੰਗਤਾਂ ਦਾ ਇਕੱਠ ਮਹਾਂਪੁਰਸ਼ਾਂ ਦਾ ਸਟੇਜ 'ਤੇ ਸੁਭਾਇਮਾਨ ਹੋਣਾ ਇਹ ਬੜੇ ਹੀ ਉੱਤਮ ਕਰਮਾਂ ਦੀ ਨਿਸ਼ਾਨੀ ਹੈ ਕਿਉਂਕਿ ਪਾਤਸ਼ਾਹ ਦੀ ਬਾਣੀ ਹੈ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਗੋਬਿੰਦ ਬਿਨ ਨਹੀਂ ਕੋਏ ਗੋਬਿੰਦ ਬਿਨ ਨਹੀਂ ਕੋਏ ਇਹ ਸਾਰੇ ਗੋਬਿੰਦ ਦਾ ਰੂਪ ਇਹ ਮਹਾਂਪੁਰਸ਼ ਉਹ ਮਹਾਂਪੁਰਸ਼ ਨੇ ਜਿਹੜੇ ਉਦਾਸੀਨ ਚਾਰੀਆ ਜਗਤ ਗੁਰੂ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਫੁਲਵਾੜੀ ਦੇ ਉਹ ਨਿਖਣਵੇਂ ਫੁੱਲ ਹਨ ਜਿਹੜੇ ਇਸ ਤਪਦੇ ਹੋਏ ਸੰਸਾਰ ਨੂੰ ਇਸ ਜਗਤ ਨੂੰ ਉਠਾਰਦੇ ਨੇ ਕਿਉਂਕਿ ਗੁਰਮੁਖੋ ਜੇ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਨ ਦੇ ਵਿੱਚ ਦੋ ਚੀਜ਼ਾਂ ਪ੍ਰਾਪਤ ਹੁੰਦੀਆਂ ਨੇ ਉਹ ਕਿਹੜੀਆਂ ਨੇ ਭਗਤ ਕਬੀਰ ਜੀ ਦਾ ਫਰਮਾਨ ਹੈ ਕਬੀਰ ਸੇਵਾ ਕੋ ਦੋਏ ਭਲੇ ਇੱਕ ਸੰਤ ਇੱਕ ਰਾਮ ਇੱਕ ਪੂਰਨ ਸੰਤ ਦੀ ਸੰਗਤ ਕਰ ਲੈਣੀ ਇੱਕ ਉਸ ਅਕਾਲ ਪੁਰਖ ਰਾਮ ਵਾਹਿਗੁਰੂ ਅੱਲਾ ਦੀ ਬੰਦਗੀ ਕਰ ਲੈਣੀ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ ਰਾਮ ਜਿਹੜਾ ਮੁਕਤੀ ਦਾ ਦਾਤਾ ਹੈ ਤੇ ਸੰਤ ਦਾ ਕਰਮ ਹੈ ਨਾਮ ਜਪਾਉਣਾ ਆਪ ਜਪੈ ਅਬਰਾ ਨਾਮ ਜਪਾਵੈ ਆਪ ਹੀ ਨਾਮ ਜਪਦੇ ਨੇ ਤੇ ਅੱਜ ਆ ਦੇਖ ਰਹੇ ਹਾਂ ਆਪਾਂ ਸੰਗਤਾਂ ਪਤਾ ਨਹੀਂ ਕਿੱਥੋਂ ਕਿੱਥੋਂ ਦੇਸ਼ ਵਿਦੇਸ਼ ਇਲਾਕਾ ਪਿੰਡਾਂ ਦੇ ਵਿੱਚੋਂ ਅੱਜ ਇਸ ਤਪ ਅਸਥਾਨ 'ਤੇ ਹਾਜ਼ਰੀਆਂ ਲਵਾ ਰਹੇ ਹੋ ਨਾਮ ਜਪ ਰਹੇ ਹੋ ਸਤਸੰਗਤ ਕਰ ਰਹੇ ਹੋ ਹੁਣ ਇਹ ਦੋ ਚੀਜ਼ਾਂ ਕਰਨ ਦੇ ਨਾਲ ਕੀ ਸਫਲ ਹੁੰਦਾ ਹੈ ਜਿਹੜਾ ਬੰਦਾ ਰੱਬ ਦੀ ਬੰਦਗੀ ਕਰਦਾ ਹੈ ਸੇਵਾ ਸਿਮਰਨ ਕਰਦਾ ਹੈ ਅਤੇ ਸਾਧੂ ਦਾ ਸੰਗ ਕਰਦਾ ਹੈ ਕਿਉਂਕਿ ਮਾਲਕ ਦੀ ਬੰਦਗੀ ਕਰਨ ਦੇ ਨਾਲ ਜਿਸ ਮਾਤ ਲੋਕ ਦੇ ਵਿੱਚ ਅਸੀਂ ਰਹਿ ਰਹੇ ਹਾਂ
ਇਹ ਜੀਵਨ ਸਾਡਾ ਸਫਲ ਹੋ ਜਾਂਦਾ। ਸਤ ਸੰਗਤ ਕਰਨ ਦੇ ਨਾਲ, ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਨ ਦੇ ਨਾਲ, ਉਹਨਾਂ ਸਤ ਪੁਰਸ਼ਾਂ ਦੀ ਸੰਗਤ ਕਰਨ ਦੇ ਨਾਲ ਸਾਡਾ ਪਰਲੋਕ ਦਾ ਜੀਵਨ ਮਹਾਰਾਜ ਕੀ ਜੈ। ਸੰਤ ਜਨਾ ਸੰਗ, ਸੰਤ ਸਜਣਾ ਕੇ ਸੰਗ ਮਿਲ ਬਾਵਰੇ ਤੋ ਪਾਵੋ ਮੋਖ ਦੁਆਰ, ਨਾਨਕ ਸੰਤ ਸਦਾ ਤਰ ਨੇਚਲ ਜਿਨ ਰਾਮ ਨਾਮ ਆਧਾਰ। ਸੋ ਬਹੁਤ ਹੀ ਚੰਗੀ ਤਰ੍ਹਾਂ ਆਪ ਸਭ ਸੰਗਤਾਂ ਨੂੰ ਇਸ ਸਥਾਨ ਦੇ ਬਾਰੇ ਮਹਾਰਾਜ ਜੀ ਨੇ ਦੱਸਿਆ, ਤੇ ਸਮੇਂ ਜ਼ਿਆਦਾ ਹੋਈ ਜਾਂਦਾ, ਮੈਂ 5 ਮਿੰਟਾਂ ਵਾਸਤੇ ਜਾਵਾਂਗਾ ਸਾਡੇ ਭੇਖ ਦੇ ਮਹਾਮੰਡਲੇਸ਼ਵਰ ਸਵਾਮੀ ਚੰਦਮੋਨੀ ਜੀ ਸ਼ੇਰੋ, ਉਹ 5 ਮਿੰਟਾਂ ਵਾਸਤੇ ਸੰਗਤ ਨੂੰ ਆਪਣੇ ਰਸਨਾ ਦੇ ਰਾਹੀਂ ਨਿਹਾਲ ਕਰਨਗੇ। ਮਹਾਮੰਡਲੇਸ਼ਵਰ ਸਵਾਮੀ ਚੰਦਮੋਨੀ ਜੀ ਸ਼ੇਰੋ ਬੋਲ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਸਿੱਧ ਸਮਤ ਵਾਲੇ ਮਹਾਂਪੁਰਸ਼ੋਂ ਕੀ ਜੈ। ਆਦਿ ਗੁਰੂ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਸ੍ਰੀ ਚੰਦਰ ਭਗਵਾਨ ਜੀ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਉਹਦੀ ਪਵਿੱਤਰ ਤੇ ਪਿਆਰੀ ਗੋਦ ਦੇ ਵਿੱਚ, ਸਿੱਧ ਸਮਾਧ ਵਾਲੇ ਮਹਾਂਪੁਰਸ਼ਾਂ ਦੀ ਗੋਦ ਦੇ ਵਿੱਚ ਬੈਠੇ ਹੋਏ ਇੱਕ ਦੋ ਇੱਕ ਚੜ੍ਹੰਦੀਆਂ, ਇਨਹੀਂ ਕੀ ਕਿਰਪਾ ਸੇ ਸਜੇ ਹੈ ਹਮ ਮੋਸੋ ਗਰੀਬ ਕਰੋੜਪੁਰ। ਇਹਨਾਂ ਮਹਾਂਪੁਰਸ਼ਾਂ ਦੇ ਸਟੇਜ 'ਤੇ ਵਿਰਾਜਮਾਨ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਕੋਟਨ ਕੋਟਨ ਵਾਰ ਨਤਮਸਤਕ ਮੱਥਾ ਟੇਕਦੇ ਹਾਂ। ਉਪਸਥਿਤ ਮਾਤਾਵਾਂ, ਭੈਣਾਂ, ਨੰਨੇ ਮੁੰਨੇ ਬੱਚੇ, ਵੀਰ ਬਜ਼ੁਰਗ, ਅੱਜ ਦੇ ਸਮਾਗਮ ਦੀ ਅਧਿਕਸ਼ਤਾ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੈਜੀਡੈਂਟ ਸਾਹਿਬ, ਮੁਖੀ ਮਹੰਤ ਸਾਹਿਬਾਨ, ਉਹਨਾਂ ਦੀ ਦੇਖ ਰੇਖ ਹੇਠ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਸਥਾਨ ਦੇ ਗੱਦੀਨਾਸੀਨ ਮਹੰਤ ਜਮੁਨਾ ਦਾਸ ਜੀ ਮਹਾਰਾਜ ਤਥਾ ਮਨਸਾ ਦਾਸ ਜੀ ਮਹਾਰਾਜ ਜੀਆਂ ਦੀ ਦੇਖ ਰੇਖ ਹੇਠ ਬੜਾ ਸੁੰਦਰ ਸਮਾਗਮ ਆਪ ਸਭ ਕਈ ਦਿਨਾਂ ਤੋਂ ਆਨੰਦ ਮਾਣ ਰਹੇ ਹੋ। ਸਰ ਸਮਾਂ ਜ਼ਿਆਦਾ ਨਹੀਂ ਲਵਾਂਗੇ, ਕਿਹਾ ਜਾਂਦਾ ਹੈ ਕਿ ਮੁਖਮ ਪਵਿੱਤਰਮ ਯਦਿ ਰਾਮ ਨਾਮਮ, ਗੁਰਬਾਣੀ ਵੀ ਕਹਿੰਦੀ ਹੈ ਰਾਮ ਗੋਬਿੰਦ ਜਪੰਦਿਆਂ। ਇਸ ਵਾਸਤੇ ਸਾਡਾ ਮੁੱਖ ਪਵਿੱਤਰ ਕਿਵੇਂ ਹੋਊਗਾ, ਉਹ ਹੈ ਰਾਮ ਗੋਬਿੰਦ ਦਾ ਨਾਮ ਜਪਦਿਆਂ। ਆਪ ਸਭ ਨੇ ਬੜੇ ਵਿਸਤਾਰ ਦੇ ਨਾਲ ਮਹਾਂਪੁਰਸ਼ਾਂ ਤੋਂ ਇਸ ਸਥਾਨ ਲਈ ਮਹਾਂਪੁਰਸ਼ਾਂ ਦੀ ਮਹਿਮਾ ਬਾਰੇ ਸ਼੍ਰਵਣ ਕੀਤਾ ਹੈ। ਆਓ ਆਪਾਂ ਕੁਛ ਸਮੇਂ ਵਾਸਤੇ ਆਪਣੇ ਮੁੱਖ ਨੂੰ ਪਵਿੱਤਰ ਕਰੀਏ, ਜਿਹਦੇ ਨਾਲ ਸਾਡਾ ਇੱਥੇ ਆਉਣਾ ਸਫਲ ਹੋਵੇ, ਜਿਹਦੇ ਨਾਲ ਸਾਡਾ ਇੱਥੇ ਮਹਾਂਪੁਰਸ਼ਾਂ ਦੇ ਸਥਾਨ 'ਤੇ ਆਉਣਾ ਸਫਲ ਹੋਵੇ। ਆਓ ਆਪਾਂ ਸਾਰੇ ਜਣੇ ਰਲ ਮਿਲ ਕੇ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਵੀ ਕਰਾਂਗੇ ਔਰ ਆਪਣਾ ਮੁੱਖ ਵੀ ਪਵਿੱਤਰ ਕਰਾਂਗੇ। ਸੱਜਣੋ, ਬਾਣੀ ਵੀ ਕਹਿੰਦੀ ਹੈ, ਬੜੀ ਸਖਤ ਮੋਹਰ ਲਾ ਰੱਖੀ ਹੈ, ਕਹਿੰਦੇ ਹੋ ਨਾ ਮਰਹੇ ਨਾ ਠਾਗੇ ਜਾਹੇ ਜਿਨਕੇ ਰਾਮ ਵਸੇ ਮਨ ਮਾਹੇ। ਜਿਸ ਵਿਅਕਤੀ ਦੇ ਅੰਦਰ ਉਸ ਪਰਮਾਤਮਾ ਦਾ ਨਿਵਾਸ ਹੋ ਗਿਆ, ਉਸਨੂੰ ਕੋਈ ਮਾਰ ਨਹੀਂ ਸਕਦਾ, ਕੋਈ ਠੱਗ ਨਹੀਂ ਸਕਦਾ। ਅੱਜ ਆਪਾਂ ਜਿਹਨਾਂ ਮਹਾਂਪੁਰਸ਼ਾਂ ਦੀ ਜਾਤ ਦੇ ਵਿੱਚ ਇੱਥੇ ਇਕੱਤਰ ਹੋਏ ਹਾਂ, ਪਤਾ ਨਹੀਂ ਕਿੰਨਾ ਹੀ ਚਿਰ ਉਹਨਾਂ ਨੇ ਸਮਾਧੀਆਂ ਲਾ ਕੇ ਬੈਠੇ ਹੈ, ਜੀਵਨ ਸਫਲਾ ਕੀਤਾ ਔਰ ਜੋ ਜੀ ਆਵੇ ਸੋ ਰਾਜੀ ਜਾਵੇ। ਜਿੰਨੀਆਂ ਵੀ ਸੰਗਤਾਂ ਆਈਆਂ ਸਭ ਨੇ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕੀਤੇ ਔਰ ਆਓ ਆਪਾਂ ਵੀ ਆਪਣਾ ਮੁੱਖ ਪਵਿੱਤਰ ਕਰੀਏ। ਸਮਾਂ ਬੜਾ ਤੇਜ਼ੀ ਨਾਲ ਜਾ ਰਿਹਾ ਹੈ, ਸਮੇਂ ਦਾ ਸਦਪ੍ਰਯੋਗ ਕਰੀਏ। ਰਾਮ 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 ਜੀ।
राम जी, राम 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 जी, राम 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 जी, राम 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 जी, सतनाम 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 जी, सतनाम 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 जी, सतनाम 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 जी, सतनाम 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 जी, राम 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 जी। और महापुरुष बाबा कृष्ण दास जी महाराज की जय। बोल पंच परमेश्वर की जय। साडे मुखिया महान भगत राम जी ने भी आना सी हरिद्वार तो, पर बीज बिजाई का समा चल रहा है। दूसरे नंबर ते अजकल ठंड का मौसम है, मौतों का भी प्रकोप ज्यादा चल रहा है। कोई फुल लेके आया, कोई बेचारा खुशी नाल, क्यों ये महीना कृष्ण भगवान जी ने दसवें अध्याय च 36वें श्लोक च कहा कि ये महीना मैं ही है। मुखिया महंत आकाश मुनि महाराज जी मेरे लवे बैठे हुए हैं, एक भगवान जी दी दोनों महापुरुषों की मैं हाजरी, पंच वालों तो महंत जमुना दास डेरी वालों दोनों की ही मैं भगवान श्री चंद्र महाराज जी कामना कर रही है कि दो देख भगवान कि इनकी हाजरी प्रवान कर। अगली गल है जमुना दास महाराज जी थोड़े दुन्ने आले तो सवा दो साल होए हैं, सवा दो साल तो दो साल च उन्हें करया की है कि दुन्ने का नाम देश विदेशा च अज दुन्ने आले नू याद करते हैं कि महंत जमुना दास दुन्ने आले रहिंदा है। बिठाया बाबा रुकड़दास जी ने सी जदों ये